ਕਪਤਾ ਪੇਸ਼ ਕਰ ਰਿਹਾ ਜੀ ਚੁੱਪ ਅਜੀਬ ਚੁੱਪ ਹੈ ਕਿ ਸਾਹਾਂ ਦੀ ਆਵਾਜ਼ ਵੀ ਡਰਾਉਂਦੀ ਹੈ ਮੈਨੂੰ ਅਜੀਬ ਚੁੱਪ ਹੈ ਕਿ ਮੇਰੇ ਸਾਹਾਂ ਦੀ ਆਵਾਜ਼ ਵੀ ਡਰਾਉਂਦੀ ਹੈ ਮੈਨੂੰ ਬਹੁਤ ਤੇਜ਼ੀ ਨਾਲ ਉਤਰੀ ਹੈ ਰਾਤ ਅਸਮਾਨ ਉਤੋਂ ਬਹੁਤ ਤੇਜ਼ੀ ਨਾਲ ਉਤਰੀ ਹੈ ਰਾਤ ਅਸਮਾਨ ਉਤੋਂ ਟੁਕੜੇ ਟੁਕੜੇ ਹੋ ਕੇ ਸੂਰਜ ਕਿਹੜੇ ਬਿੱਲੇ ਕੰਕਰ ਹੋਇਆ ਸਮਝ ਨਾ ਆਵੇ ਟੁਕੜੇ ਟੁਕੜੇ ਹੋ ਕੇ ਸੂਰਜ ਕਿਹੜੇ ਬਿੱਲੇ ਕੰਕਰ ਹੋਇਆ ਸਮਝ ਨਾ ਆਵੇ ਕਿਹੜੇ ਬਿੱਲੇ ਖਿੜੇ ਮਹਿਕਦੇ ਫੁੱਲਾਂ ਉੱਤੇ ਕਾਲਖ ਗਈ ਤਰੂੰਕੀ ਕਿਹੜੇ ਬਿੱਲੇ ਖਿੜੇ ਮਹਿਕਦੇ ਫੁੱਲਾਂ ਉੱਤੇ ਕਾਲਖ ਗਈ ਤਰੂੰਕੀ ਚੰਨ ਚਮਕਦੇ ਚਿਹਰੇ ਬਣ ਗਏ ਨੇਰੇ ਗੁੰਬਦ ਕਿਹੜੇ ਬਿੱਲੇ ਗੰਨ ਚਮਕਦੇ ਚਿਹਰੇ ਬਣ ਗਏ ਨੇਰੇ ਗੁੰਬਦ ਕਿਹੜੇ ਬੇਲੇ ਕਾਲ ਕਲੂਟੇ ਗੁੰਬਦ ਮੈਨੂੰ ਸਮਝ ਨਾ ਆਵੇ ਕਾਲ ਕਲੂਟੇ ਗੁੰਬਦ ਮੈਨੂੰ ਸਮਝ ਨਾ ਆਵੇ ਕੰਬਣੀ ਕੰਬਣੀ ਹੋਇਆ ਮੌਸਮ ਕੰਬਣੀ ਕੰਬਣੀ ਜੰਗਲ ਪੱਤਾ ਪੱਤਾ ਟਹਿਣੀ ਟਹਿਣੀ ਰੁੱਕ ਪੈਣ ਕੇ ਬੈਠੇ ਕੰਬਣੀ ਪੱਤਾ ਪੱਤਾ ਟਹਿਣੀ ਟਹਿਣੀ ਰੋਖ ਪਹਿਨ ਕੇ ਬੈਠੇ ਕੰਬਣੀ ਕੰਬਣੀ ਰਾਗ ਚ ਫੇਰੇ ਜੰਗਲ ਦੀ ਸਾਂਸਾਂ ਦੇ ਵਿੱਚੋਂ ਡਰੇ ਪਰਿੰਦੇ ਵਾਂਗੂੰ ਸੁਣਦਾ ਚੁੱਪ ਦੀ ਸਰਗਮ ਮੇਰਾ ਮਨ ਵੀ ਸਹਿਮ ਗਿਆ ਹੈ ਜੰਗਲ ਦੀ ਸਾਂਸਾਂ ਦੇ ਵਿੱਚੋਂ ਡਰੇ ਪਰਿੰਦੇ ਵਾਂਗੂੰ ਸੁਣਦਾ ਚੁੱਪ ਦੀ ਸਰਗਮ ਮੇਰਾ ਮਨ ਵੀ ਸਹਿਮ ਗਿਆ ਹੈ ਇਹ ਮਨ ਮੇਰਾ ਦੇਸ਼ ਹੈ ਮੇਰਾ ਏ ਮਨ ਮੇਰਾ ਦੇਸ਼ ਹੈ ਮੇਰਾ ਮੇਰਾ ਦੇਸ਼ ਹੀ ਮੇਰਾ ਮਨ ਹੈ ਮੇਰਾ ਮਨ ਹੈ ਜੰਗਲ ਅਜੀਬ ਚੁੱਪ ਹੈ ਕਿ ਮੇਰੇ ਸਾਹਾਂ ਦੀ ਆਵਾਜ਼ ਵੀ ਡਰਾਉਂਦੀ ਹੈ ਮੈਨੂੰ ਅਜੀਬ ਚੁੱਪ ਹੈ ਕਿ ਮੇਰੇ ਸਾਹਾਂ ਦੀ ਆਵਾਜ਼ ਵੀ ਡਰਾਉਂਦੀ ਹੈ ਮੈਨੂੰ ਤੇ ਇੱਕ ਦੋੜਾ ਪੇਸ਼ ਕਰ ਰਿਹਾ ਜੀ ਅੱਜ ਦੇ ਹਾਲਾਤ ਬਾਰੇ ਦੋੜਾ ਹੈ ਕਿ ਪੌਣ ਕੁਲੇਣੀ ਬੱਗਣ ਲੱਗੀ ਅੰਬਰ ਤੀਕ ਗੁਆਰ ਚੜੇ ਪੌਣ ਕੁਲੇਣੀ ਵਗਣ ਲੱਗੀ ਅੰਬਰ ਤੀਕ ਗੁਆਰ ਚੜੇ ਛਾਵੇਂ ਰੋਬਣ ਜਾਰੋ ਜਾਰੀ ਰੁਖੜੇ ਸੁੱਕਣ ਖੜੇ ਖੜੇ ਛਾਵੇਂ ਰੋਬਣ ਜਾਰੋ ਜਾਰੀ ਰੁਖੜੇ ਸੁੱਕੇ ਖੜੇ ਖੜੇ ਪਾਣੀ ਪਾਣੀ ਹੋਏ ਪਾਣੀ ਦਰਿਆਾਂ ਮਾਂ ਦੇ ਲੇਖ ਛੜੇ ਸਮਝ ਨਾ ਆਈ ਸਮਿਆਂ ਤਾਈ ਸਮਝ ਨਾ ਆਈ ਸਮਿਆਂ ਤਾਈ ਕਿਸ ਨੂੰ ਕਿਸ ਦਾ ਜ਼ਹਿਰ ਚੜੇ ਪਉਣ ਕੋ ਲੈਣੀ ਵਗਣ ਲੱਗੀ ਅੰਬਰ ਤੇ ਕੁਆਰ ਚੜੇ ਇੱਕ ਹੋਰ ਦੋੜਾ ਹੈ سینਨੇ ਸਦਕ ਸਮਾਈ ਰੱਖਣ ਆਸ਼ਿਕ ਅਜਬ ਇਲਾਹੀ ਹੂ سینਨੇ ਸਦਕ ਸਮਾਈ ਰੱਖਣ ਆਸ਼ਿਕ ਅਜਬ ਇਲਾਹੀ ਹੂ ਨੈਣਾ ਅੰਦਰ ਚੀਲ ਬਗਿੰਦੀ ਹੁਸਨੋ ਇਸ਼ਕ ਤਵਾਹੀ ਹੂ ਸੱਜਣ ਮੁੜ ਮੁੜ ਯਾਦ ਕਰੇਂਦਾ ਬੱਦਲ ਚੜੇ ਕਪਾਹੀ ਹੂ ਸੱਕ ਸ਼ਰਾਚੇ ਫਰਕ ਨ ਕੋਈ ਸੱਕ ਸ਼ਰਾਚੇ ਫਰਕ ਨ ਕਾਈ ਦਸਣ ਜਾ ਦਰਗਾਹੀ ਹੂ ਦਸਣ ਜਾ ਦਰਗਾਹੀ ਹੂ ਸੱਕ ਸ਼ਰਾਚੇ ਫਰਕ ਨ ਕਾਈ ਦਸਣ ਜਾ ਦਰਗਾਹੀ ਹੂ ਦਸਣ ਜਾ ਦਰਗਾਹੀ ਹੂ ਇੱਕ ਹੋਰ ਨਵੀਂ ਕਵਿਤਾ ਜਿਹੜੀ ਅੱਜ ਦੇ ਹਾਲਾਤ ਬਾਰੇ ਕਾਫੀ ਟੁਕਦੀ ਨਜ਼ਰ ਆਉਂਦੀ ਹੈ ਤੇ ਇਸ ਕਵਿਤਾ ਦਾ ਜਿਹੜਾ ਸਰਲੇਖ ਹੈ ਕਿ ਨਵੀਂ ਕਵਿਤਾ ਨਵੀਂ ਕਵਿਤਾ ਅੱਜ ਕੱਲ ਕਵਿਤਾ ਕਿਸ ਤਰ੍ਹਾਂ ਦੀ ਲਿਖੀ ਜਾ ਰਹੀ ਹੈ ਕਿਸ ਤਰ੍ਹਾਂ ਦਾ ਹਾਲਾਤ ਨੇ ਉਹ ਇਸ ਕਵਿਤਾ ਦੇ ਵਿੱਚ ਦੱਸਣ ਲਈ ਜਿਹੜੀ ਉਹ ਯਤਨ ਕੀਤਾ ਗਿਆ ਔਰ ਕਵਿਤਾ ਦਾ ਸਰਲੇਖ ਜਿਹੜਾ ਉਹ ਵੀ ਇਹੀ ਹੈ ਕਿ ਨਵੀਂ ਕਵਤਾ ਮੈਂ ਕਵਤਾ ਲਿਖ ਰਿਹਾ ਹਾਂ ਕਵਤਾ ਹੈ ਕਿ ਮੈਂ ਕਵਤਾ ਲਿਖ ਰਿਹਾ ਹਾਂ ਸੜ ਰਿਹਾ ਜੰਗਲ ਚ ਫੇਰ ਨੋਚ ਦਿੱਤੇ ਨੇ ਮਾਸੂਮ ਸੋਚਦੇ ਸੋ ਮੇ ਤਮਾਮ ਨੋਚ ਦਿੱਤੇ ਨੇ ਮਾਸੂਮ ਸੋਚਦੇ ਸੋਮੇ ਤਮਾਮ ਹੋ ਗਿਆ ਸੁਸਰੀ ਸਮਾਂ ਬਾਹਰ ਬਹੁਤ ਸ਼ੋਰ ਹੈ ਦਮ ਗਜ਼ੇਦਾ ਦੌਰ ਹੈ ਬਾਹਰ ਬਹੁਤ ਸ਼ੋਰ ਹੈ ਦਮ ਗਜ਼ੇਦਾ ਦੌਰ ਹੈ ਮੈਂ ਕਵਿਤਾ ਲਿਖ ਰਿਹਾ ਝੂਠ ਹੋ ਗਏ ਧਰਮ ਸਾਰੇ ਫਲਸਫੇ ਸਾਰੇ ਬੇਕਾਰ ਸੁੱਕ ਦੇ ਸਾਹਾਂ ਦੇ ਨਾਲ ਸੰਭਲ ਸੰਭਲ ਲਿਖਣੀ ਪੈਂਦੀ ਹੈ ਕਵਤਾ ਸੁੱਕ ਦੇ ਸਾਹਾਂ ਦੇ ਨਾਲ ਸੰਭਲ ਸੰਭਲ ਲਿਖਣੀ ਪੈਂਦੀ ਹੈ ਕਵਤਾ ਸ਼ਬਦ ਨੂੰ ਸੰਕੇਤ ਅੰਦਰ ਢਾਲਦਾ ਮੁਸ਼ਕਿਲ ਬੜਾ ਹੈ ਸ਼ਬਦ ਨੂੰ ਸੰਕੇਤ ਅੰਦਰ ਢਾਲਣਾ ਮੁਸ਼ਕਿਲ ਬੜਾ ਹੈ ਸੋਚ ਨੂੰ ਦੰਦਾਂ ਚ ਪੀ ਕੇ ਸ਼ਬਦ ਨਾਲੋਂ ਤੋੜਨਾ ਮੁਸ਼ਕਿਲ ਬੜਾ ਹੈ ਇਸ ਤਰ੍ਹਾਂ ਦੇ ਸਮੇਂ ਅੰਦਰ ਸਹਿਮ ਜਾਣਾ ਪੋ ਗਿਆ ਹੈ ਸਹਿਨਸ਼ੀਲ ਇਸ ਤਰ੍ਹਾਂ ਦੇ ਸਮੇਂ ਅੰਦਰ ਸਹਿਮ ਜਾਣਾ ਹੋ ਗਿਆ ਹੈ ਸਹਿਣਸ਼ੀਲ ਮੈਂ ਕਵਿਤਾ ਲਿਖ ਰਿਹਾ ਇੱਕ ਨਵੇਂ ਅੰਦਾਜ਼ ਨਾਲ ਬੇਆਵਾਜ਼ੀ ਬੇਸ਼ਬਦ ਸੰਕੇਤ ਵਾਲੀ ਇੱਕ ਨਵੀਂ ਸੰਵੇਦਨਾ ਸੁਭਦਾਜਨਕ ਕਵਿਤਾ ਨਵੀਂ ਮੈਂ ਕਵਿਤਾ ਲਿਖ ਰਿਹਾ ਸੁਭਦਾਜਨਕ ਕਵਿਤਾ ਨਵੀਂ ਮੈਂ ਕਵਿਤਾ ਲਿਖ ਰਿਹਾ ਤੇ ਇੱਕ ਗਜ਼ਲ ਹੈ ਦੇਵੇ ਖਿਆਲ ਤੇਰਾ ਇਦਾਂ ਸਕੂਨ ਮੈਨੂੰ ਦੇਵੇ ਖਿਆਲ ਤੇਰਾ ਇਦਾਂ ਸਕੂਨ ਮੈਨੂੰ ਦੁਨੀਆਂ ਦੇ ਦੁੱਖ ਸਾਰੇ ਲੱਗਣ ਫਜ਼ੂਲ ਮੈਨੂੰ ਦੇਵੇ ਖਿਆਲ ਤੇਰਾ ਇਦਾਂ ਸਕੂਨ ਮੈਨੂੰ ਦੁਨੀਆਂ ਦੇ ਦੁੱਖ ਸਾਰੇ ਲੱਗਣ ਫਜ਼ੂਲ ਮੈਨੂੰ ਬਣ ਕੇ ਗੁਲਾਬ ਆਵੇਂ ਤਿਖਾਰ ਵਾਂਗੂੰ ਚੁੱਭੇ ਬਣ ਕੇ ਗੁਲਾਬ ਆਵੇਂ ਤਿਖਾਰ ਵਾਂਗੂੰ ਚੁੱਭੇ ਖਾਰਾਂ ਦੀ ਚੋਬ ਸਹਿਣੀ ਹੋਈ ਮਨਜ਼ੂਰ ਮੈਨੂੰ ਖਾਰਾਂ ਦੀ ਚੂਬ ਸਹਿਣੀ ਹੋਈ ਮਨਜ਼ੂਰ ਮੈਨੂੰ ਵੇਖੀ ਹੈ ਅੱਖ ਪਰ ਵੇਖੀ ਜੇ ਅੱਖ ਪਰਕੇ ਤੇਰੀ ਅਪਾਰ ਮੂਰਤ ਵੇਖੀ ਜੇ ਅੱਖ ਪਰਕੇ ਤੇਰੀ ਅਪਾਰ ਮੂਰਤ ਅੰਬਰ ਅਸੀਮ ਤੀਕਰ ਚੜਿਆ غرੂਰ ਮੈਨੂੰ ਅੰਬਰ ਅਸੀਮ ਤੀਕਰ ਚੜਿਆ غرੂਰ ਮੈਨੂੰ ਤੇਰੀ ਨਜ਼ਰ ਦੇ ਜਲਵੇ ਦੇਖਣ ਦੀ ਰੀਤ ਜਾਗੀ ਤੇਰੀ ਨਜ਼ਰ ਦੇ ਜਲਵੇ ਦੇਖਣ ਦੀ ਰੀਜ ਜਾਗੀ ਸਾਰੀ ਚਫੇਰ ਦਿਸਦੀ ਸਾਵੀ ਕਚੂਰ ਮੈਨੂੰ ਸਾਰੀ ਚਫੇਰ ਦਿਸਦੀ ਸਾਵੀ ਕਚੂਰ ਮੈਨੂੰ ਤੇਰੇ ਕਰੀਬ ਹੋਣਾ ਇੱਕੋ ਅਸੂਲ ਮੇਰਾ ਤੇਰੇ ਕਰੀਬ ਹੋਣਾ ਇੱਕੋ ਅਸੂਲ ਮੇਰਾ ਬਾਕੀ ਬੇਕਾਰ ਦਿਸਦੇ ਸਾਰੇ ਅਸੂਲ ਮੈਨੂੰ ਬਾਕੀ ਬੇਕਾਰ ਦਿਸਦੇ ਸਾਰੇ ਅਸੂਲ ਮੈਨੂੰ ਤੇਰੇ ਬਿਗੈਰ ਜੀਣਾ ਮੇਰਾ ਨਸੀਬ ਹੋਇਆ ਤੇਰੇ ਬਿਗੈਰ ਜੀਣਾ ਮੇਰਾ ਨਸੀਬ ਹੋਇਆ ਦੇਵੇ ਅਪਾਰ ਸ਼ਕਤੀ ਮੇਰਾ ਜਨੂਨ ਮੈਨੂੰ ਦੇਵੇ ਅਪਾਰ ਸ਼ਕਤੀ ਮੇਰਾ ਜਨੂਨ ਮੈਨੂੰ ਦੇਵੇ